ਪਿਆਰਿਓ ਕੁਝ ਖਿਆਲ ਕਰਿਆ ਕਰੋ। ਜਿਹੜੇ ਬੰਦੇ ਨਹਿਰਾਂ ਦੇ ਕਿਨਾਰੇ ਜਾਂ ਪੁਲਾਂ ਤੋਂ ਖਲੋ ਕੇ ਮੱਛੀਆਂ ਵਾਸਤੇ ਖਾਣ ਪੀਣ ਦੀਆਂ ਚੀਜ਼ਾਂ ਸੁੱਟਦੇ ਨੇ, ਉਹ ਦੇਖੋ ਤੁਸੀਂ ਏਡੀ ਦੂਰੋਂ ਚੱਲ ਕੇ ਆਣ ਕੇ ਇੱਥੇ ਜਲਦਬਾਜ਼ੀ ਕਰਦੇ ਨੇ ਤੇ ਕੋਈ ਟੈਕਸ ਨਹੀਂ ਮੇਰੇ ਪਿਆਰੇ ਭਾਈ ਕਿਸੇ ਕਿਸਮ ਦਾ। ਸਬਰ ਦੇ ਨਾਲ ਤੁਸੀਂ ਜਿਹਦੇ 'ਚ ਲੈ ਕੇ ਆਉਂਦੇ ਹੋ ਉਹ ਸਾਰਾ ਨਹਿਰ ਦੇ ਅੰਦਰ ਹੀ ਲੁਟਾਓ ਤਾਂ ਕਿ ਬਾਹਰ ਨਾ ਡਿੱਗਣ। ਇਹ ਫੁੱਟਪਾਥ ਤੇ ਡਿੱਗੇ ਨੇ, ਲੋਕਾਂ ਗੁਜ਼ਰਨਾ ਉਹਨਾਂ ਦੇ ਪੈਰਾਂ ਦੇ ਥੱਲੇ ਹੋਣਗੇ ਤੇ ਥੋੜੀ ਇhtiyਾਤ ਕਰਿਆ ਕਰੋ ਇਹਨਾਂ ਚੀਜ਼ਾਂ ਤੋਂ। ਜ਼ਾਇਆ ਕਰਨ ਦੀ ਬਜਾਏ ਕਿਸੇ ਦੇ ਮੂੰਹ 'ਚ ਪੈ ਜੇ ਉਹੀ ਗੱਲ ਬਿਹਤਰ ਹੁੰਦੀ ਹੈ।